के दिल डेट नशा मुक्ति के उत्ते कंपेन कर रहे हैं। ਅਸੀਂ ਸਭ ਤੋਂ ਪਹਿਲਾ ਮੁੱਦਾ ਇਹ ਉਠਾਇਆ ਸੀ, ਸਭ ਤੋਂ ਪਹਿਲੇ ਸੀਗੇ ਅਸੀਂ ਇੱਕ ਸੋਸ਼ਲ NGO ਹੋਣ ਦੇ ਨਾਤੇ ਪੋਲੀਟੀਕਲ ਪਾਰਟੀਆਂ ਤਾਂ ਇਹ ਗੱਲ ਨੂੰ ਕਹਿੰਦੀਆਂ ਨਹੀਂ ਸੀਗੀਆਂ ਪੰਜਾਬ ਦੇ ਵਿੱਚ ਕਿ ਜਿਹੜੇ ਪੋਲੀਟੀਸ਼ੀਅਨ ਉਹ ਨਸ਼ਾ ਵੰਡਦੇ ਆ, ਵੋਟਾਂ ਲੈਂਦੇ ਆ ਤੇ ਜੂਨ ਹਰ ਵਾਰੀ 10% ਜਿਹੜੀ ਉਹ ਐਡਿਕਟਡ ਹੋ ਜਾਂਦੀ ਆ ਆਪਣਾ ਕੰਮ ਕਰਨ ਦੇ। ਅਸੀਂ ਇਹ ਮੁੱਦਾ ਚੱਕਿਆ ਸੀ, ਅਸੀਂ ਇਹ ਮੁੱਦੇ ਨੂੰ ਇੰਨਾ ਫੈਲਾਇਆ ਜਿਸ ਤਰ੍ਹਾਂ ਨਾਲ ਲੋਕ ਆਪਣੀਆਂ ਵੋਟਾਂ ਲੈਣ ਦੀ ਕੰਪੇਨ ਕਰਦੇ ਆ, ਅਸੀਂ ਉਸ ਤਰ੍ਹਾਂ ਨਾਲ ਕੰਪੇਨ ਉਦੋਂ ਵੀ ਕੀਤੀ ਸੀ ਤੇ ਹੁਣ ਵੀ ਉਹੀ ਕੰਮ ਕਰਦੇ ਆ। ਅਸੀਂ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਲੈ ਕੇ ਆ ਰਹੇ ਆ ਕਿ ਤੁਸੀਂ ਪਹਿਲਾਂ ਤਾਂ ਆਪਣੇ ਪਰਿਵਾਰ ਬਚਾਣੇ, ਆਪਣੇ ਪਰਿਵਾਰਾਂ ਦੀ ਕੰਮ ਕਰੋ। ਲੇਡੀਜ਼ ਨੂੰ ਖਾਸ ਕਰਕੇ ਪਰਿਵਾਰ ਔਰਤਾਂ ਦੇ ਨਾਲ ਬੱਝੇ ਹੁੰਦੇ ਆ, ਆਦਮੀ ਬਾਹਰ ਆਪਣੇ ਕੰਮਾਂ ਦੇ ਵਿੱਚ ਇਨਵੋਲਵ ਹੁੰਦੇ ਆ, ਬਿਜ਼ੀ ਹੁੰਦੇ ਆ, ਪਰਿਵਾਰ ਔਰਤਾਂ ਦਾ ਹੁੰਦਾ ਤੇ ਅਸੀਂ ਇਹਦੇ 'ਚ ਵੱਧ ਤੋਂ ਵੱਧ ਔਰਤਾਂ ਨੂੰ ਐਕਟਿਵ ਕਰੀਦਾ। ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਢੰਗ ਦੇ ਨਾਲ, ਪੂਰੀ ਜ਼ਿੰਮੇਵਾਰੀ ਦੇ ਨਾਲ, ਪੂਰੀ ਤਾਕਤ ਦੇ ਨਾਲ ਨਿਭਾਓ। ਔਰਤ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਆ ਜਿਹੜੀ ਸਾਡੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ ਯੂਜ਼ਲੈਸ ਹੈ। ਅੱਧੀ ਆਬਾਦੀ ਔਰਤਾਂ ਦੀ ਆ, ਅੱਧੀ ਆਦਮੀਆਂ ਦੀ ਆ। ਜਿਹੜੀ ਅੱਧੀ ਆਬਾਦੀ ਆ ਉਹਦਾ ਯੋਗਦਾਨ ਸਿਰਫ 10% ਹੈ। ਜਿੱਥੋਂ ਮਰਜ਼ੀ ਤੁਸੀਂ ਜਿਹੜੇ ਮਰਜ਼ੀ ਡੇਟੇ ਤੋਂ ਚੈੱਕ ਕਰ ਲਓ, ਗਵਰਨਮੈਂਟ ਜੌਬਾਂ ਤੋਂ ਚੈੱਕ ਕਰ ਲਓ, ਸਿਵਾਏ ਟੀਚਿੰਗ ਦੇ, ਬਾਕੀ ਸਾਰਿਆਂ ਦੇ ਵਿੱਚ ਅੱਧੀ ਆਬਾਦੀ ਦਾ ਰੋਲ 10% ਹੈ। ਅਸੀਂ ਉਸ ਚੀਜ਼ ਨੂੰ ਐਕਟਿਵ ਕਰਨ ਵਾਸਤੇ ਕੰਮ ਕਰਨ ਲੱਗੇ ਹੋਏ ਆ। ਅਸੀਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹ ਮੁੱਦਾ ਰੱਖਿਆ ਸੀ, ਚਾਹੇ ਉਹ ਸਾਡੇ ਹਲਕੇ ਦੀ ਕੋਈ ਹੋਵੇ ਜਾਂ ਨਾ ਹੋਵੇ, ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਅਸੀਂ ਜਿਹੜੀ ਮਹਿਲਾ ਉਮੀਦਵਾਰ ਹੋਗੀ ਅਸੀਂ ਉਹਨੂੰ ਸਪੋਰਟ ਵੀ ਕਰਨੀ ਆ ਤੇ ਅਸੀਂ ਉਹਨੂੰ ਨਾਲ ਵੀ ਰੱਖਣਾ। ਉਹ ਖੜੀ ਆ ਸਾਡੇ ਲਈ, ਜਿੱਤੀ ਹਾਰੀ ਉਹ ਜਿੱਤੀ ਹੋਈ ਹੈ, ਹਾਰੀ ਉਹ ਵੀ ਜਿੱਤੀ ਹੋਈ ਆ ਸਾਡੇ ਵਾਸਤੇ। ਅਸੀਂ ਉਸ ਚੀਜ਼ ਨੂੰ ਨਹੀਂ ਲੈਣਾ ਵੀ ਜਿੱਤ ਗਏ ਤਾਂ ਅਗਲੇ ਦੀ ਬੱਲੇ ਬੱਲੇ ਕਰਨੀ ਆ ਅਸੀਂ, ਤੇ ਜੇ ਹਾਰ ਗਿਆ ਬੰਦਾ ਤਾਂ ਸਾਡੇ ਲਈ ਜ਼ੀਰੋ ਆ। ਠੀਕ ਹੈ, ਅਸੀਂ ਉਸ ਮੁੱਦੇ ਨੂੰ ਲੈ ਕੇ ਜਾ ਰਹੇ ਹਾਂ। ਇੱਕ ਮਹਿਲਾ ਸਸ਼ਕਤੀਕਰਨ, ਅੱਧੀ ਆਬਾਦੀ ਔਰਤਾਂ ਦੀ ਨੂੰ ਐਕਟਿਵ ਕਰਨਾ, ਦੂਜਾ ਜਿਹੜੀ ਧਾਰਾ ਉਹਨਾਂ ਦੇ ਨਾਲ ਜੁੜੇ ਹੁੰਦੇ ਆ ਤੇ ਜਿਹੜੇ ਨਸ਼ੇ ਦੇ ਐਡਿਕਟਡ ਜਿੰਨੇ ਵੀ ਮੇਲ ਪੁਰਸ਼ ਮੈਂਬਰ ਹੈਗੇ ਆ ਉਹਨਾਂ ਦੀ ਆਖਿਰ ਦੇ ਉੱਤੇ ਐਂਡ ਸਫਰਰ ਇੱਕ ਔਰਤ ਹੁੰਦੀ ਹੈ। ਚਾਹੇ ਉਹ ਮਾਂ ਆ, ਜੇ ਕਿਸੇ ਦਾ ਬੱਚਾ ਟਰੱਕ ਤੇ ਲੱਗਾ ਹੋਇਆ, ਜੇ ਕਿਸੇ ਦਾ ਪਤੀ ਲੱਗਿਆ ਹੋਇਆ, ਜੇ ਕਿਸੇ ਦਾ ਭਰਾ ਲੱਗਿਆ ਹੋਇਆ ਤੇ ਜੇ ਕਿਸੇ ਦਾ ਹਸਬੈਂਡ ਲੱਗਿਆ ਹੋਇਆ, ਉਹਦੀ ਜਿਹੜੀ ਪੀੜਾ ਸਭ ਤੋਂ ਜ਼ਿਆਦਾ ਔਰਤ ਨੂੰ ਹੁੰਦੀ ਆ। ਔਰਤ ਸਭ ਤੋਂ ਜ਼ਿਆਦਾ ਕਲਪਦੀ ਆ, ਘਰ ਦੇ ਵਿੱਚ ਰਹਿੰਦੀ ਆ, ਉਹਨੂੰ ਹਰ ਵੇਲੇ ਇਹ ਚੀਜ਼ ਜਿਹੜਾ ਗਮ ਖਾਂਦਾ ਰਹਿੰਦਾ ਬੈਠਿਆਂ ਦਾ। ਇਹ ਭਾਟੀਆ ਸਾਹਿਬ ਬੈਠੇ ਆ, ਇਹਨਾਂ ਦੇ ਲੜਕੇ ਦੀ ਜੀ ਇਹ ਵਿਕਟਮ ਨੇ, ਇਹਨਾਂ ਦੇ ਲੜਕੇ ਦੀ ਡੈਥ ਹੋਈ ਹੈ ਔਰ 4 ਸਾਲ ਹੋ ਗਏ ਰੱਜ ਕੇ ਧਰਨੇ ਦਿੱਤੇ ਅਸੀਂ ਬੈਠੇ ਨੇ। ਹੋਰ ਫੈਮਲੀਆਂ ਵੀ ਸੀ, ਡਾਕਟਰ ਬੈਨਰਜੀ ਕਿਤੇ ਉਹਨਾਂ ਦੀ ਮਦਰ ਬਿਮਾਰ ਆ, ਉਹਨੂੰ 2-3 ਮਹੀਨੇ ਹੋ ਗਏ, 80-85 ਸਾਲ ਦੀ ਉਹਨਾਂ ਦੀ ਏਜ ਆ, ਉਹ ਉਧਰ ਬਿਜ਼ੀ ਰਹਿੰਦੇ ਨੇ। ਇਹ ਮਿਸਿਜ ਕਾਲੀਆ ਸਾਰੇ ਜਾਣਦੇ ਹੋਣੇ ਆ। ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ MBD ਮਾਲ ਦੇ ਅੱਗੇ। ਇਹ 2 ਫੈਮਲੀਆਂ ਇਸ ਵੇਲੇ ਸਾਡੇ ਵਿੱਚ ਡਰੱਗ ਵਿਕਟਮ ਬੈਠੀਆਂ। ਇੱਕ ਸਾਡੀ ਲੇਡੀ ਨੇਹਾ ਆਏਗੀ, ਉਹ ਆਟੋ ਚਲਾਉਂਦੀ ਆ, ਸਿੰਗਲ ਲੇਡੀ ਆ, ਉਹਦਾ ਹਸਬੈਂਡ ਨਹੀਂ ਹੈਗਾ, ਇੱਕੋ ਹੀ ਇੱਕ ਲੜਕਾ, ਉਹਦਾ ਲੱਕ ਰਹਿ ਗਿਆ 26 ਸਾਲ ਦਾ, ਫੀਮ ਚਰਸ ਖਾ ਕੇ। ਉਸ ਦਿਨ ਮਿਸਿਸ ਸੁਰਿੰਦਰ ਕੌਰ ਸਾਡੇ ਵਿੱਚ ਆਏ ਸੀ ਮੋਹਾਲੀ ਤੋਂ, ਅਸੀਂ ਇੰਨੀ ਜਲਦੀ ਉਹਨਾਂ ਨੂੰ ਬੁਲਾ ਨਹੀਂ ਸਕੇ। ਉਹ ਦੋਨੋਂ ਜਣੇ ਅਫਸਰ ਰਿਟਾਇਰ ਹੋਏ ਆ। ਉਹ ਕਹਿੰਦੇ ਜੀ ਅਸੀਂ 2-2 ਮਹੀਨੇ ਛੁੱਟੀਆਂ ਲੈ ਕੇ ਪਹਿਰਾ ਦਿੰਦੇ ਸੀ ਲੜਕੇ ਆਪਣੇ ਦਾ, ਵੀ ਕਿੱਥੋਂ ਆਉਂਦਾ ਇਹ। ਖਿੜਕੀਆਂ ਬੰਦ ਕਰ ਕਰਕੇ ਕਹਿੰਦੇ ਅਸੀਂ ਉਹਨੂੰ ਰੱਖਦੇ ਸੀ। ਐਂਡ ਤੇ ਉਹ ਲੜਕੇ ਦੀ ਸਾਈਕੋਲੋਜੀਕਲ ਪੋਜੀਸ਼ਨ ਇੱਦਾਂ ਦੀ ਹੋਈ ਕਿ ਉਹ ਸੁਸਾਈਡ ਕਰ ਗਿਆ। ਉਹ ਬੀਅਰ ਨਹੀਂ ਕਰ ਸਕਿਆ ਉਸ ਚੀਜ਼ ਨੂੰ ਕਿ ਮੈਂ ਛੱਡ ਸਕਾਂ। ਪੜ੍ਹੇ ਲਿਖੇ ਪੇਰੈਂਟਸ ਤੇ ਅਸੀਂ ਇਸ ਮੁੱਦੇ ਨੂੰ ਜਦੋਂ ਤੱਕ ਨਸ਼ਾ ਮੁਕਤੀ ਨਹੀਂ ਹੋ ਸਕਦੀ, ਤੁਸੀਂ ਆਪਣੇ ਘਰ ਦੀ ਗੱਲ ਕਰ ਲਓ। ਘਰ ਦੇ ਵਿੱਚ ਇਹ ਚੀਜ਼ ਜਦੋਂ ਤੱਕ ਸਾਫ਼ ਨਹੀਂ ਹੋ ਸਕਦੀ, ਮਹਿਲਾ ਸਸ਼ਕਤੀਕਰਨ ਇੱਕ ਸਿਰਫ ਨਾਮ ਹੈ, ਸੁਣਨ ਲਈ ਸੋਹਣਾ ਲੱਗਦਾ, ਵਧੀਆ ਲੱਗਦਾ। ਵੂਮਨ ਐਮਪਾਵਰਮੈਂਟ ਦੇ ਪ੍ਰੋਜੈਕਟ ਹੈਗੇ ਆਗੇ ਜੀ, ਸੈਂਟਰ ਨੇ ਦਿੱਤੇ, ਇੰਨੇ ਕਰੋੜ ਰੁਪਇਆ ਲੱਗਦਾ ਵੂਮਨ ਐਮਪਾਵਰਮੈਂਟ। ਕੋਈ ਐਮਪਾਵਰਮੈਂਟ ਨਹੀਂ ਹੈ, ਨਹੀਂ ਕੋਈ ਲੜਕੀਆਂ ਨਹੀਂ ਉਨੀ ਦੇਰ ਤੱਕ ਪੜ੍ਹ ਸਕਦੀਆਂ ਜਿਹਦੇ ਘਰ ਵਿੱਚ ਜਿਹਦਾ ਫਾਦਰ ਡਰੱਗ ਲੈਂਦਾ, ਉਹ ਕਿੱਥੋਂ ਪੜ੍ਹਾਊਗਾ? ਉਹ ਕੀ ਉਹਦੇ ਵਿਆਹ ਬਾਰੇ ਸੋਚੂਗਾ, ਕੀ ਉਹ ਆਪਣੀ ਘਰ ਵਾਲੀ ਲਈ ਸੋਚੂਗਾ, ਕੀ ਆਪਣੇ ਪੇਰੈਂਟਸ ਲਈ। ਅਸੀਂ ਤਾਂ ਅਭਿਆਨ ਇਹ ਛੇੜਿਆ ਹੋਇਆ ਕਿ ਨਸ਼ਾ ਮੁਕਤੀ ਕੇਂਦਰ ਖੋਲ੍ਹਣ ਦੀ ਬਜਾਏ ਤੁਸੀਂ ਜਿਹੜਾ ਉਹ 'ਤੇ ਪੈਸਾ ਖਰਚਦੇ ਆ ਉਹਨੇ ਪਰਸੈਂਟ ਇਹਨੂੰ ਘਟਾ ਕੇ ਪੂਰਨ ਨਸ਼ਾ ਮੁਕਤ ਪੰਜਾਬ ਵੱਲ ਲੈ ਕੇ ਆਓ। ਅਸੀਂ ਅਕਾਲੀ ਦਲ ਸਰਕਾਰ ਨੂੰ ਕਿੰਨੀ ਵਾਰੀ ਅਸੀਂ ਆਪਣੇ ਮੈਮੋਰੈਂਡਮ ਦਿੱਤੇ, ਅਸੀਂ ਮੋਦੀ ਨੂੰ ਵੀ ਕਿੰਨੀ ਵਾਰ ਦਿੱਤੇ ਮੈਮੋਰੈਂਡਮ। ਇੱਥੇ ਮਿਨਿਸਟਰ ਆਉਂਦੇ ਸੀ, ਉਹਨਾਂ ਨੂੰ ਅਸੀਂ ਮੇਲਸ ਦੇ ਉੱਤੇ ਨਹੀਂ ਪੋਰਟਲ ਬਣਾਏ ਹੋਏ ਆ, ਸਾਡੀਆਂ ਕੰਪਲੇਂਟਾਂ ਦੀਆਂ ਰਜਿਸਟਰਡ ਹੋ ਕੇ ਸਾਡੇ ਕੋਲ ਰਜਿਸਟਰਡ ਨੰਬਰ ਪਏ ਹੋਏ ਆ। ਉਸ ਦੇ ਬਾਵਜੂਦ ਕੋਈ ਵੀ ਐਕਸ਼ਨ ਪ੍ਰੋਪਰ ਵੇ ਦੇ ਨਾਲ ਨਹੀਂ ਹੋਇਆ। ਅੱਜ ਪਹਿਲੀ ਵਾਰੀ ਪੰਜਾਬ ਦੇ ਵਿੱਚ ਇਹ ਸੁਣਨ ਨੂੰ ਮਿਲਿਆ, ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਹੀ ਹੈ ਕਿ ਮੈਂ 5% ਨਸ਼ਾ ਜਿਹੜਾ ਸ਼ਰਾਬ ਦੇ ਠੇਕੇ ਪਹਿਲਾਂ ਤਾਂ ਘੱਟ ਕਰੂੰਗਾ। 5% ਉਹਨਾਂ ਨੇ ਕਿਹਾ, ਬਹੁਤ ਘੱਟ ਨੇ।
20-25% ਦੀ ਤਾਦਾਦ ਦੇ ਨਾਲ ਵੱਧਦੇ ਪਏ ਆ। ਪਰ ਜਿਹੜੇ ਬੰਦਿਆਂ ਦਾ ਸਾਨੂੰ ਸਹਿਯੋਗ ਮਿਲ ਰਿਹਾ, ਅਸੀਂ ਇਸ ਚੀਜ਼ ਲਈ ਸੰਘਰਸ਼ ਕਰਕੇ ਉਹਨਾਂ ਦੇ ਕੋਲੋਂ 25-25% ਦੀ ਸਲੈਬ ਬਣਵਾਵਾਂਗੇ ਵੀ ਪਹਿਲਾਂ ਸਲੱਮ ਏਰੀਆ ਨੂੰ ਨਸ਼ਾ ਮੁਕਤ ਕਰੋ। ਜਿਨ੍ਹਾਂ ਦੇ ਕੋਲ ਪੈਸੇ ਨੇ, ਜਿਨ੍ਹਾਂ ਨੂੰ ਸ਼ੌਂਕ ਆ, ਮਹਿੰਗੀ ਕਰ ਦਿਓ, 5 ਸਟਾਰਾਂ ਜਾਣ ਪੀਣ, ਜੋ ਕਰਨਾ ਉਹਨਾਂ ਨੇ ਕਰੀ ਜਾਣ ਬੈਠੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜਾ ਗਰੀਬ ਏਰੀਆ, ਜਿਹੜਾ ਉਹਦਾ ਸਫਰਰ ਹੈਗਾ, ਉੱਥੋਂ ਖਤਮ ਹੋਣੀ ਚਾਹੀਦੀ ਹੈ। ਮਹਿੰਗੀ ਕਰੋਗੇ ਕਿਉਂਕਿ ਸ਼ਰਾਬ ਜਿਹੜੀ ਆ ਉਹ ਅਵੈਧ 5 ਗੁਣਾ ਵਿਕਰੀ ਹੁੰਦੀ ਆ, ਸਰਕਾਰ ਨੂੰ ਉਹਦਾ ਫਾਇਦਾ ਨਹੀਂ ਹੁੰਦਾ ਕੋਈ। ਸਿਰਫ ਇੱਕ ਜਿਹੜਾ ਬਿੱਲ ਦੇ ਨਾਲ ਵਿਕਦੀ ਆ ਉਹਦਾ ਹੀ ਹੁੰਦਾ, ਮਤਲਬ ਬਿੱਲ ਜਿਹਦਾ ਆਉਂਦਾ ਉਹਦਾ ਹੀ ਹੁੰਦਾ, ਜਿਹੜੀ 5 ਗੁਣਾ ਲੈ ਜਾਂਦੀ ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਜੇ ਲੋਕਾਂ ਦਾ 5-5, 6-6 ਹਜ਼ਾਰ ਗਰੀਬ ਬੰਦੇ ਦਾ ਬਚੂਗਾ, ਸਰਕਾਰ ਨੂੰ ਟੈਕਸ ਵੱਧ ਮਿਲੂਗਾ। ਅਸੀਂ ਇਹ ਸਾਰਾ ਡਾਟਾ ਕੱਢ ਕੇ ਬਣਾਇਆ ਹੋਇਆ, ਅਸੀਂ ਇੱਥੇ ਲਗਾਤਾਰ ਰਿਸਰਚ ਸਟੱਡੀ ਕਰਦੇ ਹਾਂ। ਅਸੀਂ ਇਹਦੇ ਸੈਮੀਨਾਰ ਲਗਾਉਣ ਲਈ ਦਿੱਲੀ ਤੱਕ, ਪਟਨੇ ਤੱਕ ਸਾਰੇ ਕਿਤੇ ਜਾਂਦੇ ਹਾਂ। ਅਸੀਂ ਇਸ ਮੁੱਦੇ ਨੂੰ ਲੈ ਕੇ ਜਿਹੜੀ ਵੀ ਸਰਕਾਰ ਆਊਗੀ, ਅਸੀਂ ਤਾਂ ਪਹਿਲਾਂ ਤਾਂ ਦੇਖੋ ਆਮ ਆਦਮੀ ਪਾਰਟੀ ਨੂੰ, ਫੁਲਕੇ ਨੂੰ, ਕੇਜਰੀਵਾਲ ਨੂੰ ਅਸੀਂ ਕਿੰਨੀ ਵਾਰ ਕਿਹਾ ਵੀ ਤੁਸੀਂ ਕੀ ਕਰਦੇ ਆ। ਕੇਜਰੀਵਾਲ ਨੇ ਮੈਮੋਰੈਂਡਮ ਲਏ ਸਾਡੇ, ਉਹਨੇ ਕੋਈ ਐਕਸ਼ਨ ਨਹੀਂ ਕੀਤਾ। ਅਸੀਂ ਦਿੱਲੀ ਜਾ ਕੇ ਦੇਖਦੇ ਰਹਿੰਦੇ ਹਾਂ, ਮੈਂ ਜਾਂਦੀ ਰਹਿੰਦੀ ਸੈਮੀਨਾਰਾਂ ਤੇ, ਉੱਥੇ ਪਾਰਕਾਂ ਦੇ ਵਿੱਚ ਬੈਠੇ ਬੱਚੇ ਟੀਕੇ ਲਾਉਂਦੇ ਆ, ਉੱਥੇ ਮੁੰਡੇ ਕੁੜੀਆਂ ਪਾਰਕਾਂ ਦੇ ਵਿੱਚ ਬੈਠੇ ਟੀਕੇ ਲਾਉਂਦੇ ਆ। ਸ਼ਰਾਬ ਦੀਆਂ ਉਹਨਾਂ ਨੇ ਪਾਠਸ਼ਾਲਾ ਖੋਲ ਦਿੱਤੀਆਂ, ਉਹਨਾਂ ਦੇ ਵਿੱਚ ਫ੍ਰੀ ਐਂਟਰੀਆਂ ਦਿੱਤੀਆਂ, ਉਹਦੇ 'ਚ ਵਾਈਫਾਈ ਫ੍ਰੀ ਹੈਗੇ ਆ, ਤੇ ਬੈਠੋ ਖਾਓ ਪੀਓ ਆਪਣਾ ਜਿੰਨਾ ਮਰਜ਼ੀ ਕਰੋ। ਉਹਨਾਂ ਨੇ ਘਟਾਇਆ ਨਹੀਂ ਕੁਝ ਵੀ, ਉਹਨਾਂ ਨੇ ਵਧਾਇਆ। ਤੇ ਪੰਜਾਬ ਦੇ ਵਿੱਚ ਜਿਹੜਾ ਬੰਦਾ ਜਿੱਥੇ ਬੈਠਾ ਉੱਥੇ ਨਹੀਂ ਕੰਮ ਕਰ ਸਕਦਾ, ਦੂਜੀ ਜਗ੍ਹਾ ਦੇ ਉੱਤੇ ਕੀ ਕਰੂਗਾ। ਪੰਜਾਬ ਦੇ ਵਿੱਚ ਇਸ ਵੇਲੇ ਇੱਕ ਇਹੋ ਜਿਹੇ ਬੰਦੇ ਦੀ ਜ਼ਰੂਰਤ ਹੈ, ਇਹੋ ਜਿਹੀ ਸਰਕਾਰ ਦੀ ਜ਼ਰੂਰਤ ਆ, ਜਿਹੜੀ ਪਹਿਲਾਂ ਤਾਂ ਪਰਿਵਾਰਾਂ ਨੂੰ ਖੁਸ਼ਹਾਲ ਬਣਾਉਣ ਵਾਸਤੇ ਕੰਮ ਕਰੇ। ਪਰਿਵਾਰ ਖੁਸ਼ਹਾਲ ਤਾਂ ਬਣਨਗੇ ਜੇ ਘਰ ਦੇ ਵਿੱਚ ਆਦਮੀ ਠੀਕ ਢੰਗ ਦੇ ਨਾਲ ਕਮਾਉਂਦੇ ਹੋਣਗੇ, ਪੈਸੇ ਲੈ ਕੇ ਕਮਾਉਂਦੇ ਹੋਣਗੇ। ਕਿਉਂਕਿ ਸਾਡੇ ਸਮਾਜ ਦੇ ਵਿੱਚ ਮਹਿਲਾਵਾਂ ਨੂੰ ਕੰਮ ਕਰਨ ਦੀ ਆਦਤ ਨਹੀਂ ਪਈ ਹੈਗੀ, ਉਹਨਾਂ ਦੇ ਲਈ ਹਜੇ ਉਹੋ ਜਿਹੇ ਕੰਮ ਨੇ। ਤੁਸੀਂ ਸਾਰੀਆਂ ਉਸ ਚੀਜ਼ ਦੀਆਂ ਸਫਰਰ ਵੀ ਹੈਗੀਆਂ ਔਰ ਕੰਮ ਵੀ ਕਰਦੀਆਂ ਨੇ। ਤੁਸੀਂ ਦੇਖ ਲਓ ਕਿੰਨੇ ਪੈਸੇ ਕਮਾਉਂਦੀਆਂ ਤੁਸੀਂ ਕਰਕੇ ਕੰਮ। ਸਿਰਫ ਇੱਕ ਟੀਚਿੰਗ ਜੌਬ ਇੱਦਾਂ ਦੀ ਆ ਵੀ ਪੰਜਾਬ ਦੇ ਵਿੱਚ CBSE ਸਕੂਲ ਇੰਨੇ ਖੁੱਲ੍ਹ ਗਏ, ਅਸੀਂ ਉਹਨੂੰ ਐਜੂਕੇਸ਼ਨ ਮਾਫੀਆ ਦਾ ਨਾਂ ਦਿੰਦੇ ਆ। ਇੰਨੇ ਸਕੂਲ ਖੁੱਲ੍ਹ ਗਏ ਆ ਕਿ ਉਹਦੇ ਵਿੱਚ ਜੇ ਕੁੜੀਆਂ ਪੜ੍ਹੀਆਂ ਹੋਈਆਂ ਨਾ ਹੋਣ ਸਾਡੀਆਂ, ਤੇ ਇਹ ਸਕੂਲ ਨਾ ਚੱਲਣ ਕਦੇ ਵੀ, ਇਹ ਸਕੂਲ ਕਦੇ ਨਾ ਚੱਲਣ ਜੇ ਲੜਕੀਆਂ ਨਾ ਪੜ੍ਹੀਆਂ ਹੋਈਆਂ ਹੋਣ। ਪਰ ਉਹਨਾਂ ਦੀ ਵੈਲਿਊ ਕੀ ਆ, ਇੱਕ ਜਾਂਦੀ ਦੂਜੀ ਆ ਜਾਂਦੀ ਆ। ਇਹ ਜਿਹੜੀ ਅਨਮੋਨੀਟਰਿੰਗ ਹੋਈ ਆ, ਇਸ ਵੇਲੇ ਪੰਜਾਬ 'ਚ ਉਸ ਸਰਕਾਰ ਦੀ ਲੋੜ ਆ, ਉਹਨਾਂ ਬੰਦਿਆਂ ਦੀ ਲੋੜ ਆ ਅੱਗੇ ਆਉਣ ਵਾਲਿਆਂ ਦੀ, ਜਿਹੜੇ ਪਹਿਲਾਂ ਵੀ ਇਸ ਫੀਲਡ ਦੇ ਵਿੱਚ ਕੰਮ ਕਰਦੇ ਆ। ਸਾਡੇ ਸਮਝ ਲਓ ਤੁਸੀਂ ਇੱਕ ਤਰ੍ਹਾਂ ਦੇ ਨਾਲ ਸਹੇਲੀ ਆ ਸਤਵਿੰਦਰ ਮਿੱਟੀ, ਅਸੀਂ ਉਹ ਖੜੀ ਆ ਉੱਥੋਂ ਸਾਹਨੇਵਾਲ ਇਲਾਕੇ ਤੋਂ। ਅਸੀਂ ਉਹਨਾਂ ਨੂੰ ਸਾਡੇ ਇਲਾਕੇ 'ਚ ਨਹੀਂ ਹੈ, ਚਾਹੇ ਉਹਨੂੰ ਸਾਡੀਆਂ ਵੋਟਾਂ ਨਹੀਂ ਜਾਣੀਆਂ, ਪਰ ਤਨ ਮਨ ਦੇ ਨਾਲ ਅਸੀਂ ਪੂਰੀ ਦੀ ਪੂਰੀ ਉਹਦੀ ਸਪੋਰਟ ਕਰਦੇ ਹਾਂ। ਅਸੀਂ ਕਹਿੰਦੇ ਤੂੰ ਸਾਡੇ ਲਈ ਜਿੱਤੀ ਹੋਈ ਆ ਬਸ, ਠੀਕ ਹੈ। ਬਾਕੀ ਕਾਂਗਰਸ ਵੱਲੋਂ ਸਾਨੂੰ ਇਹਨਾਂ ਨੇ ਸਮਰਥਨ ਦਿੱਤਾ। ਕੈਪਟਨ ਸਾਹਿਬ ਨੇ ਇਹੀ ਗੱਲ ਕਹੀ ਕਿ ਮੈਂ ਨਸ਼ਾ ਮੁਕਤੀ ਦੇ ਤੁਹਾਡੇ ਨਾਲ ਕੰਮ ਕਰਾਂਗਾ। ਅਸੀਂ ਉਹਨਾਂ ਨੂੰ ਮਿਲਣ ਵਾਸਤੇ ਗਏ ਸੀ, ਕਹਿੰਦੇ ਅਸੀਂ ਇਕੱਠੇ ਕੰਮ ਕਰਾਂਗੇ, ਤੇ ਸਾਨੂੰ ਬੜੀ ਗੱਲ ਚੰਗੀ ਲੱਗੀ। ਅਸੀਂ ਕਿਹਾ ਚਲੋ ਪਹਿਲੀ ਵਾਰ ਗੱਲ ਤਾਂ ਹੋਈ, ਨਹੀਂ ਤਾਂ ਹਰੇਕ ਵੇਲੇ ਠੇਕੇ ਵੱਧਦੇ ਹੀ ਆ। 5% ਹੀ ਸੀ ਘਟਾਉਣ ਦਾ ਨਾਮ ਤਾਂ ਲਿੱਤਾ ਕਿਸੇ ਨੇ। ਬਾਕੀ ਅਸੀਂ ਹੋਰ ਵੀ ਆਪਣੀਆਂ ਪ੍ਰੋਪਰ ਉਹਨਾਂ ਨੂੰ ਮੰਗਾਂ ਬਣਾ ਕੇ ਦਿੱਤੀਆਂ ਵੀ ਤੁਸੀਂ ਜਿਹੜੇ ਚਰਸ ਤੇ ਸਮੈਕ ਦੀ ਸਮਗਲਿੰਗ ਕਰਦੇ ਆ, ਵੇਚਦੇ ਆ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿਓ, ਕਤਲ ਦੇ ਕੇਸ ਰਜਿਸਟਰਡ ਕਰੋ। ਜਿਹੜੇ ਸਮਗਲਰਾਂ ਦੇ ਕਰਕੇ ਜਿਨ੍ਹਾਂ ਦੇ ਬੱਚੇ ਮਰਦੇ ਹੈਗੇ ਆ, ਤੇ ਉਹਨਾਂ ਲਈ ਜਿਹੜੇ ਮਾਂ-ਬਾਪ ਬੇਸਹਾਰਾ ਰਹਿ ਜਾਂਦੇ ਆ, ਉਹਨਾਂ ਦੇ ਲਈ ਵੀ ਕੁਝ ਹੋਣਾ ਚਾਹੀਦਾ। ਉਹ ਕਿੱਥੇ ਜਾਣ? ਜੇ ਜਨਾਨੀ ਦੇ 2 ਕੁੜੀਆਂ ਨੇ, ਉਹਦੇ ਘਰ ਵਾਲੇ ਦੀ ਡੈਥ ਹੋ ਗਈ, ਉਹ ਕੀ ਕਰੂਗੀ ਦੱਸੋ ਜਾ ਕੇ? ਕਿੱਥੋਂ ਬੱਚਿਆਂ ਨੂੰ ਪੜ੍ਹਾਊਗੀ? ਉਹਦੇ ਵਾਸਤੇ ਵੀ ਅਸੀਂ ਇਹਨਾਂ ਦੇ ਕੋਲੋਂ ਸਪੋਰਟ ਦੀ ਆਸ ਰੱਖਾਂਗੇ। ਤੇ ਇਸ ਇਸ਼ੂ ਦੇ ਉੱਤੇ ਸਾਡੀ ਜਿਹੜੀ ਆ ਆਪਣੀ NGO ਕੰਮ ਕਰਦੀ ਆ। ਸਾਡੀ NGO ਦਾ ਨਾਮ ਬੇਲਣ ਬ੍ਰਿਗੇਡ ਹੈ। ਬੇਲਣ ਬ੍ਰਿਗੇਡ ਜਾਣੀ ਕਿ ਮਹਿਲਾ ਸਸ਼ਕਤੀਕਰਨ ਦਾ ਇੱਕ ਚਿੰਨ੍ਹ ਹੁੰਦਾ। ਬੇਲਣ ਇੱਕ ਔਰਤ ਦੇ ਨਾਲ ਜੁੜਿਆ ਹੁੰਦਾ, ਜਿਹੜੀ ਘਰ 'ਚ ਕੰਮ ਕਰਦੀ ਉਹਦੇ ਲਈ ਵੀ, ਜਿਹੜੀ ਡਿਪਟੀ ਡਾਇਰੈਕਟਰ ਲੱਗੀ ਹੋਈ ਆ ਉਹਦੇ ਨਾਲ ਵੀ ਉਹ ਜੁੜਿਆ ਹੁੰਦਾ। ਤੇ ਅਸੀਂ ਇਹਦਾ ਨਾਮ ਇਸੇ ਕਰਕੇ ਐਮਪਾਵਰਮੈਂਟ ਸਿੰਬਲ ਵਜੋਂ ਰੱਖਿਆ ਸੀਗਾ, ਬੇਲਣ ਬ੍ਰਿਗੇਡ। ਅਸੀਂ ਉਨੀ ਦੇਰ ਤੱਕ ਇਸ ਕੰਪੇਨ ਨੂੰ ਨਹੀਂ ਬੰਦ ਕਰਨਾ ਜਿੰਨੀ ਦੇਰ ਤੱਕ ਮਹਿਲਾਵਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਨਹੀਂ ਆਉਂਦਾ। ਤੇ ਦੂਜੀ ਅਸੀਂ ਇਹਦੇ ਨਾਲ ਇਲੈਕਸ਼ਨ ਤੋਂ ਬਾਅਦ ਕੰਪੇਨ ਨਾਲ ਕਰਾਂਗੇ, ਅਸੀਂ ਉਹਦੇ ਵਿੱਚ ਜਿਹੜੀਆਂ ਵੂਮਨ ਇੰਪਲਾਇਮੈਂਟ ਦੇ ਉੱਤੇ ਕੰਮ ਕਰਾਂਗੇ। ਸਾਨੂੰ ਵੱਧ ਤੋਂ ਵੱਧ ਸਹਿਯੋਗ ਚਾਹੀਦਾ, ਸਾਰੇ ਬੰਦਿਆਂ ਦਾ ਸਹਿਯੋਗ ਤਾਂ ਚਾਹੀਦਾ। ਦੇਖੋ ਸਾਡਾ ਇੱਕ ਸੋਸ਼ਲ NGO ਨੌਨ ਪੋਲੀਟੀਕਲ ਸਾਡਾ ਪਲੇਟਫਾਰਮ ਹੈਗਾ। ਜੇ ਸਾਨੂੰ ਸਹਿਯੋਗ ਦੇਣਗੇ ਤਾਂ ਵਧੀਆ ਗੱਲ ਹੈਗੀ ਆ, ਲਵਾਂਗੇ ਅਸੀਂ। ਪਰ ਅਸੀਂ ਵੀ ਸੋਚ ਕੇ ਸਹਿਯੋਗ ਲਈਦਾ ਜਿਹੜੇ ਲਾਈਕ ਮਾਈਂਡਡ ਬੰਦੇ ਹੋਣ। ਹੁਣ ਜੇ ਸਾਨੂੰ ਕੋਈ ਕਵੇ ਸ਼ਰਾਬ ਦੇ ਠੇਕੇਦਾਰ ਬੰਦਾ ਵੀ ਮੈਂ ਤੁਹਾਨੂੰ ਸਹਿਯੋਗ ਦੇਣਾ, ਅਸੀਂ ਉੱਧਰ ਨਹੀਂ ਜਾਈਦਾ, ਠੀਕ ਹੈ ਜੀ। ਅਸੀਂ ਲਾਈਕ ਮਾਈਂਡਡ ਬੰਦਿਆਂ ਨੂੰ ਆਪਣੇ ਨਾਲ ਜੋੜ ਕੇ ਪੜ੍ਹੇ, ਸਾਨੂੰ ਰਿਸਪੈਕਟ ਵੀ ਆ, ਉਹਨਾਂ ਦੀ ਵੀ ਰਿਸਪੈਕਟ ਆ। ਦੇਖੋ
ਉਹਨਾਂ ਦਾ ਵੀ ਆਪਣਾ ਲੈਵਲ, ਅਸੀਂ ਆਪਣੀ NGO ਨੂੰ ਵੀ ਇਸ ਤਰ੍ਹਾਂ ਨਾਲ ਰੱਖਾਂਗੇ। ਡਾਕਟਰ ਨਰੇਸ਼ ਬੈਠੇ ਨੇ ਸਾਡੇ ਲਈ, ਅਸੀਂ ਇਹਨਾਂ ਦਾ ਵੀ ਸਹਿਯੋਗ ਵੀ ਆਸ ਰੱਖਦੇ ਹਾਂ। ਸਮਾਜਯੋਗ ਸਾਡੇ ਬੇਲਨ ਬ੍ਰਿਗੇਡ ਦੇ ਅਧਿਕਸ਼ ਜੋ ਕਿ ਵੂਮਨ ਐਮਪਾਵਰਮੈਂਟ ਤੇ ਨਸ਼ਾ ਮੁਕਤੀ ਦੇ ਕੰਮ ਕਰ ਰਹੇ ਨੇ, ਸਾਡੇ ਇੰਟਲੈਕਚੁਅਲ ਸੈੱਲ ਲੁਧਿਆਣਾ ਦੇ ਚੇਅਰਮੈਨ ਮੇਵਾ ਸਿੰਘ ਜੀ ਕੁਲਾਰ, ਕਨਵੀਨਰ ਸਾਡੇ ਨਰੇਸ਼ ਜੀ, ਵਿਵੇਕ ਜੀ, ਅਨਿਲ ਦੇਵਾ ਜੀ, ਸ਼ਵੀਰ ਕੌਰ ਜੀ ਤੇ ਸਾਰੇ ਆਏ ਹੋਏ ਸਾਥੀਓ। ਅੱਜ ਸਾਡੇ ਵਿੱਚ ਡਾਕਟਰ ਨਰੇਸ਼ ਆਏ ਨੇ NGOs ਦੇ ਨਾਲ ਗੱਲ ਕਰਨ ਔਰ ਸਾਨੂੰ ਰਸਤਾ ਦਿਖਾਉਣ। ਮੈਂ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਇਹ ਪ੍ਰੋਗਰਾਮ ਆਯੋਜਿਤ ਕੀਤਾ ਜਾ ਰਿਹਾ ਹੈ, ਇਹ ਬੇਲਨ ਬ੍ਰਿਗੇਡ ਵੱਲੋਂ ਜੋ ਕੀਤਾ ਜਾ ਰਿਹਾ, ਜਿਹਦੀ ਸਪੋਰਟ ਜਿਹੜੀ ਹੈ ਸਾਡੀ ਇੰਟਲੈਕਚੁਅਲ ਅਸੀਂ ਜਿਹੜੇ ਹੈਗੇ ਆ ਬੁੱਧੀਜੀਵੀ ਹੈਗੇ, ਉਹ ਉਹਦੀ ਸਪੋਰਟ ਕਰ ਰਹੇ ਨੇ। ਉਹ ਕਿਉਂ? ਕਿ ਇਹਨਾਂ ਦਾ ਜਿਹੜਾ ਮੁੱਦਾ ਹੈਗਾ, ਜਿਹੜਾ ਮੁੱਦੇ ਨੂੰ ਇਹਨਾਂ ਨੇ ਸ਼ੁਰੂਆਤ ਕੀਤੀ ਪਿਛਲੇ 15 ਸਾਲ ਤੋਂ, ਇਹ ਨਸ਼ਾ ਮੁਕਤੀ ਦੇ ਵਿੱਚ ਲੱਗੇ ਹੋਏ ਨੇ। ਇਹ ਪ੍ਰੋਫੈਸ਼ਨਲੀ ਤੌਰ ਤੇ ਆਰਕੀਟੈਕਟ ਹੈ, ਇਹਨਾਂ ਦੇ ਹਸਬੈਂਡ ਐਡਵੋਕੇਟ ਹੈ ਤੇ ਇਹਨਾਂ ਦਾ ਮੇਨ ਮਕਸਦ ਔਰ ਸਾਡਾ ਮੇਨ ਮਕਸਦ ਇਹੀ ਹੈ ਕਿ ਨਸ਼ੇ ਨੂੰ ਖਤਮ ਕਰਨਾ। ਅੱਜ ਨਸ਼ੇ ਦੀ ਬਿਮਾਰੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਉਹਨੇ ਚੁੱਕਿਆ ਹੋਇਆ ਔਰ ਹਰ ਘਰ 'ਚ ਨਸ਼ਾ ਹੈ ਔਰ ਕੈਪਟਨ ਸਾਹਿਬ ਨੇ ਕਿਹਾ ਕਿ ਹਰ ਘਰ 'ਚ ਨੌਕਰੀ। ਇਹ ਜਿਹੜੀ ਨੋਨ ਪੋਲੀਟੀਕਲ ਆਰਗੇਨਾਈਜੇਸ਼ਨ ਹੈ, ਇਹਦਾ ਮੇਨ ਸਾਡਾ ਇੰਟਲੈਕਚੁਅਲਸ ਦੇ ਨਾਲ ਮਿਲ ਕੇ